स्वागत है सारिया का साढ़े यूट्यूब चैनल रूबल विलॉग से। जिहड़े नहीं जानते उन्होंने दसदा आई एम अ फोटोग्राफर इन मेलबर्न ऑस्ट्रेलिया। असीं इत्थे किसी भी तरह का फंक्शन होवे, विआह शादियां, बर्थडे पार्टियां, बेबी शावर, कोई भी फंक्शन होवे, सारा कवर करते हैं, वीडियो फोटो दोनों। इस चैनल पर मैं इनफॉर्मेशन देना रहिंदा फोटोग्राफी के रिलेटड, जिहड़े इस इंडस्ट्री आना चाहते हैं, जिहड़े फोटोग्राफी सीखना चाहते हैं, इस चैनल पर काफ़ी इनफॉर्मेशन तुहानू मिल जाऊगी कि किदा तुसी कैमरा ऑपरेट करना, किहड़ियां तुसी सैटिंग रखनियां, किहड़े टाइम किहड़ियां सैटिंग रखनियां, यह सारा कुछ इस चैनल पर मैं दसदा रहिंदा। तो जरूर मेरिया वीडियो देखियो, जे चंगीयां लगियां तो सबसक्राइब जरूर करियो तो लाइक भी जरूर करियो। अच्छा, तो अज की वीडियो जिहदे बारे मैं तुहानू इनफॉर्मेशन दवांगा, इस बारे बहुत घट लोग दसते हैं। तुहानू कैमरे बारे दस देणगे, तुहानू लेंजेस बारे दस देणगे, होर एक्सेसरियां बारे दसणगे, पर इहदे बारे बहुत घट दसणगे। जो अज तुहानू इनफॉर्मेशन दवांगा कि आपां किहड़े एस डी कार्ड लैने, जे आपां 4K शूट करना, फुल एच डी शूट करना, आपां नूं किहड़े कार्ड लैने चाहीदे आ। ठीक है, बहुत लोग ये गलती करते, मैं भी ये गलती की थी जो मैं पहला मैमरी कार्ड अपना लिया से। जो आप कैड लैन जाने बस आप यही देख लें कि यदि मैमरी स्पेस किन्नी है, पर उसकी स्पीड नहीं चैक करते आप कार्ड ली, फोटो लिए कार्ड वधिया, वीडियो लिए कार्ड वधिया। ये वीडियो जरूर एंड तक देखियो, तुहाडे काम आऊगी। तो मोस्टली जिन्हें कार्ड आ मेरे को चैक करोगे ये सारे 128 GB आ। एक विच कार्ड आ सिर्फ जिहड़ा 64 GB का, बाकी सारे 128 GB कार्ड है। हुण है तो सारे 128 GB, पर इन्हां दी जिहड़ी स्पीड आ वक्खो वक्ख आ। तो जदों भी आपां कार्ड लैना, सब तो पहले आपां ये चूज़ करना भी आपां कार्ड लै कादे लई रहे हां, फोटोआं वास्ते लै रहे हां कि वीडियो वास्ते लै रहे हां कि दोनों चीज़ों वास्ते लै रहे हैं। ये जरूर चीज़ का ध्यान रखना। जो मैं पहला अपना कार्ड लिया सी, मैं यही गलती की सी कि मैं जो कार्ड लैन गया, मैं कार्ड दुकानदार नूं पुछ के लै लिया, मैनूं कोई नॉलेज नहीं किहड़ा कार्ड लैना चाहिए। मैं तो सोचे 128 GB है, तो 128 GB के कार्ड सारे सेम होंगे, पर सारे सेम नहीं होंगे। वो तुहानूं मैं दसूँगा कि वो तुसीं किद्दां देखना वा कि किहड़ा कार्ड फास्ट आ, किहड़ा कार्ड स्लो, किहड़ा कार्ड वीडियो लई वधिया, किहड़ा कार्ड फोटोज़ लई वधिया, ते किहड़ा दोनों लई वधिया। ते तुहानूं मैं दिखाउणा वा कि किहड़ा कार्ड किस काम लई आ ते किहड़ा कार्ड किस काम लई आ। ठीक है जी, आ जाओ। हाँ जी, सब तो पहला कार्ड आ पैनासोनिक दा। तुसीं देख रहे होणे आ कि 128 GB का कार्ड आ ते पैनासोनिक लिखिआ। ते जे तुसीं थल्ले रीड करोगे ना, इत्थे लिखा 98 रीड स्पीड, राइट स्पीड लिखी है 80 MB/s। ये तुसीं चीज़ रीड करनी है। हुण है तो यह 128 GB का कार्ड, यह मेरा सब तो पहला कार्ड सी जदों मैं फोटोग्राफी शुरू की ना। मैं उदों न्यूजीलैंड रहिंदा सी, मैं जो अपना कैमरा लिया उन्हां कोल ही मैं पुछ लिया कि मैं कार्ड किहड़ा लवां, तो उन्हां मैनूं आह कार्ड देता $99 का, सब तो महंगा कार्ड। ऑबवियस आ कि दुकानदार नूं पुछिया, उन्हें महंगी चीज़ देनी, सस्ती तो तुहानूं दसनी नहीं। उन्हें मैंने सब तो महंगा कार्ड देता, कार्ड तो बहुत महंगा, क्वालिटी भी यदि बड़ी वधिया, पर इसकी स्पीड बहुत घट्ट, 98 रीड स्पीड, राइट स्पीड 80, बहुत घट्ट। ईवन के फोटोआं वास्ते जे तुसीं प्रोफेशनल काम करते, नॉर्मली तो तुहाडे लई ठीक आ, जे तुसीं अपने रख्या होया वा ओकेजनली यूज़ करना वा, फैमिली वास्ते रख्या, फिर ठीक आ। पर जे तुसीं प्रोफेशनल यूज़ करना, किसी वेले तुहानूं फोटोआं लाइन सिर ही खिंचणियां पैंदियां, ला लो कि एक मिनट च तुहानू 60-70 फोटो खिंचनिया पैंदियां, उहदे च की हुंदा, उहदे च इहने जवाब दे जाणा, इहने 4-5 लाइन सिर फोटो तेज़ खिंच देनियां, फिर इहने उत्ते साइन देन लग पैना कैमरे दे बिजी बिजी। वह बिजी टाइम च इह की करदा, जिहड़ियां तुसीं फोटो खिंचियां वह अपने कार्ड च सेव करदा। इहदा की आ, रीसाइकलिंग टाइम जिहड़ा वा इह बहुत स्लो हुंदा। इह चीज़ दा आपां ध्यान रखना कि जदों भी आपां कार्ड लैणा रिकॉर्डिंग, ते जे तुसीं इहदे नाल वीडियो रिकॉर्डिंग करनी है तो इट्स नॉट गुड। ये वीडियो रिकॉर्डिंग बहुत घट फ्रेम पर होनी है, 4K तो तुम भुल जाओ, ये रिकॉर्ड कर सकते हैं 25 FPS भी नहीं होनी, घट तो घट 4K शूट होंगी 25 FPS पर, वो भी नहीं होनी ये। ठीक है, फुल एच डी ताड़ी कर दूगा ये शूट, फुल एच डी भी ये वो होनी है लोएसट क्वालिटी की। जिदा मेरे को कैनन का कैमरा दो फॉरमेट आते हैं, ऑल आई तो एक आता वा IPB। ऑल आई हुंदा जिहड़ा वड्डा फॉरमेट जिस ज़्यादा इनफॉर्मेशन मिलती आपां नूं, उहनूं आपां थोड़ा चेंज भी कर सकते हैं पोस्ट प्रोडक्शन च। एक आता वा IPB, उहदा फाइल साइज छोटा हुंदा, उहदी क्वालिटी का भी थोड़ा फर्क हुंदा,
ਉਹ ਇਹਦੇ 'ਚ ਸ਼ੂਟ ਹੋ ਜੂਗੇ ਫੁੱਲ ਐਚ ਡੀ ਲੋਐਸਟ ਫੋਰਮੈਟ 'ਚ। ਜੇ ਤੁਸੀਂ ਕਹੋ ਕਿ ਵਧੀਆ ਫੋਰਮੈਟ 'ਚ ਆਪਾਂ ਸ਼ੂਟ ਕਰ ਸਕਦੇ ਹਾਂ, ਫੁੱਲ ਐਚ ਡੀ ਵੀ ਨਹੀਂ ਹੋਣਾ, 4K ਤਾਂ ਭੁੱਲ ਜਾਓ, ਇਹਦੇ 'ਚ ਸ਼ੂਟ ਹੋਊਗੀ। ਜੇ ਤੁਸੀਂ ਵੀਡੀਓ ਵਾਸਤੇ ਲੈਣਾ ਫਿਰ ਇਹ ਕਾਰਡ ਕਦੀ ਨਾ ਲਿਓ ਜਿਹਦੀ 98 ਸਪੀਡ ਆ। ਠੀਕ ਆ, ਹੁਣ ਅਗਲੇ ਕਾਰਡ 'ਤੇ ਚੱਲਦੀ ਆ ਗਿਆ ਸੈਨਡਿਸਕ ਦਾ, ਇਹ ਆ ਐਕਸਟ੍ਰੀਮ ਪ੍ਰੋ ਕਾਰਡ। ਮੈਂ ਪਹਿਲਾਂ ਦੱਸਦਾ ਇਹ ਕਾਰਡ ਟੁੱਟ ਗਿਆ ਮੇਰਾ, ਬਸ ਆ ਤੁਹਾਨੂੰ ਦਿਖਾਉਣ ਲਈ ਮੈਂ ਲਾਇਆ ਇੱਥੇ। ਇਹਦੇ 'ਤੇ ਤੁਸੀਂ ਸਪੀਡ ਵੇਖੋਗੇ ਨਾ 170 MB ਲਿਖੀ ਆ। ਇਹਦੇ 'ਤੇ ਤੁਹਾਨੂੰ ਰਾਈਟ ਸਪੀਡ ਦਿੱਤੀ ਆ, ਇਹਨਾਂ ਸੋਰੀ ਰੀਡ ਸਪੀਡ ਦਿੱਤੀ ਆ, ਰਾਈਟ ਸਪੀਡ ਨਹੀਂ ਦਿੱਤੀ। ਇਹਦੀ ਰੀਡ ਸਪੀਡ ਹੈਗੀ ਆ 170, ਪਹਿਲੇ ਦੀ ਸੀ 98, ਹੁਣ ਸਪੀਡ ਵੱਧ ਗਈ ਇਹਦੇ 'ਚ। ਹੁਣ ਇਹਦੇ 'ਚ ਕੀ ਹੋਣਾ ਵਾ, ਇਹਦੇ 'ਚ ਫੋਟੋਆਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ, ਤੁਸੀਂ ਜਿੰਨੀਆਂ ਮਰਜ਼ੀ ਫਾਸਟ ਫੋਟੋਆਂ ਖਿੱਚੋ ਇਹਨੇ ਆਪਣੇ 'ਚ ਸੇਵ ਕਰੀ ਜਾਣੀ ਆ, ਕਰੀ ਜਾਣੀ। ਫੋਟੋਆਂ ਲਈ ਬਹੁਤ ਵਧੀਆ ਕਾਰਡ ਹੈ, ਅਤੇ ਫੋਟੋਆਂ 'ਚ ਇਹਦੀ ਕੋਈ ਪ੍ਰੋਬਲਮ ਨਹੀਂ। ਇਹਦੀ ਪ੍ਰੋਬਲਮ ਆਉਣੀ ਵੀਡੀਓ 'ਚ, ਇਹਨੇ ਤੁਹਾਡੀ ਵੀਡੀਓ ਜਿਹੜੀ ਆ ਵਧੀਆ ਫੋਰਮੈਟ 'ਚ ਕਰ ਦੇਣੀ ਆ, ਫੁੱਲ ਐਚ ਡੀ, 4K ਨਹੀਂ ਹੋਣੀ ਇਹ 'ਚ। 4K ਹੋਣੀ ਆ, 4K ਹੋਣੀ ਆ ਲੋਐਸਟ ਫੋਰਮੈਟ 'ਚ, 25 ਫਰੇਮ ਪਰ ਸੈਕਿੰਡ। ਅਤੇ ਜਿਹੜਾ ਤੁਹਾਡੇ ਕੈਮਰੇ 'ਚ ਲੋਐਸਟ ਫੋਰਮੈਟ ਆ ਨਾ, ਜਿੱਦਾਂ ਕੈਨਨ 'ਚ 2 ਫੋਰਮੈਟ ਹੁੰਦੇ, ਆਲ ਆਈ ਤੁਸੀਂ ਯੂਜ਼ ਕਰ ਸਕਦੇ ਹਾਂ ਜਾਂ IPB ਯੂਜ਼ ਕਰ। IPB 'ਚ ਹੋਣੀ, ਆਲ ਆਈ ਇਹਨੇ ਨਹੀਂ ਰਿਕਾਰਡ ਕਰਨੀ, IPB 25 ਫਰੇਮ ਪਰ ਸੈਕਿੰਡ ਤੱਕ ਇਹਨੇ ਸ਼ੂਟ ਤੁਹਾਡੀ 4K ਕਰ ਦੇਣੀ। ਅਤੇ ਜਿਹੜੀ ਫਰੇਮ 25 ਫਰੇਮ ਪਰ ਸੈਕਿੰਡ 'ਤੇ ਸ਼ੂਟ ਹੁੰਦੀ ਆ 4K, ਉਹਨੂੰ ਸਲੋਮੋ ਕਰਨਾ ਮਤਲਬ ਔਖਾ ਹੁੰਦਾ। ਔਖਾ ਕੀ, ਉਹਦਾ ਸਲੋਮੋ ਕਰੋਗੇ ਨਾ ਉਹ ਸਮੂਦ ਨਹੀਂ ਚੱਲਣਾ, ਤੁਹਾਨੂੰ ਘੱਟੋ ਘੱਟ 50 ਫਰੇਮ ਪਰ ਸੈਕਿੰਡ ਰੱਖਣਾ ਪੈਂਦਾ। ਅਤੇ 50 ਫਰੇਮ ਪਰ ਸੈਕਿੰਡ 'ਤੇ ਇਹਨੇ ਥੋੜ੍ਹਾ ਚਿਰ ਸ਼ੂਟ ਕਰਨਾ ਵਾ, 10-15 ਮਿੰਟ, ਫਿਰ ਇਹਨੇ ਵੀ ਜਵਾਬ ਦੇ ਜਾਣਾ। ਫੁੱਲ ਐਚ ਡੀ ਸ਼ੂਟ ਕਰਦੇ, ਜੇ 4K ਨਹੀਂ ਸ਼ੂਟ ਕਰਦੇ ਫਿਰ ਇਹ ਕਾਰਡ ਲੈ ਲਓ, ਇਹਨੇ ਤੁਹਾਡੀਆਂ ਫੋਟੋਆਂ ਵੀ ਕਰ ਦੇਣੀਆਂ ਅਤੇ ਵੀਡੀਓ ਵੀ ਕਰ ਦੇਣੀ, ਇਹ ਤੁਹਾਨੂੰ ਇਹਦੇ 'ਚ ਫਾਇਦਾ ਹੋ ਜਾਣਾ ਐਕਸਟ੍ਰੀਮ ਪ੍ਰੋ। ਪਰ ਇਹਦੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਦੀ ਕੁਆਲਿਟੀ ਬਹੁਤ ਮਾੜੀ, ਜਿਹੜੀ ਇਹਦੀ ਪਲਾਸਟਿਕ ਲੱਗੀ ਹੋਈ ਹੈ ਨਾ, ਇਹਦੀ ਜਿਹੜੀ ਇਹਦੀ ਬਣਤਰ ਆ ਇਹ ਬਹੁਤ ਮਾੜੀ ਆ। ਮੈਂ ਦੂਜਾ ਕਾਰਡ ਤੋੜ ਲਿਆ, ਇਹ ਕਾਰਡ ਟੁੱਟਾ ਜਿਹੜਾ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ, ਇਹ ਦੂਜਾ ਕਾਰਡ ਆ ਤੋੜਿਆ ਜੇ ਮੈਂ, 2 ਕਾਰਡ ਟੁੱਟ ਗਏ ਮੇਰੇ। ਅਤੇ ਇਹਨਾਂ ਦੀ ਕੁਆਲਿਟੀ ਨਹੀਂ ਮੈਨੂੰ ਬਿਲਕੁਲ ਵੀ ਚੰਗੀ ਲੱਗਦੀ ਐਕਸਟ੍ਰੀਮ ਪ੍ਰੋ ਦੀ। ਬਹੁਤ ਵਧੀਆ ਨਾਂ ਆ ਜਿਹੜਾ ਸੈਨਡਿਸਕ ਆ, ਮੰਨਿਆ ਪਰਮੰਨਿਆ ਨਾਂ ਆ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਇੰਡਸਟਰੀ ਦੇ ਵਿੱਚ, ਪਰ ਇਹਦੀ ਜਿਹੜੀ ਕੁਆਲਿਟੀ ਆ SD ਕਾਰਡ ਦੀ ਇਹ ਬਿਲਕੁਲ ਚੰਗੀ ਨਹੀਂ ਲੱਗਦੀ ਮੈਨੂੰ। ਹੁਣ ਅਗਲਾ ਕਾਰਡ ਮੈਂ ਦੱਸਦਾ ਜਿਹੜਾ ਮੈਂ ਪ੍ਰੈਫਰ ਕਰਦਾ ਵਾਂ ਨੋਰਮਲੀ ਫੋਟੋਆਂ ਵਾਸਤੇ, ਅਤੇ ਜੇ ਮੈਂ ਫੁੱਲ HD ਸ਼ੂਟ ਕਰਦਾ, 4K ਨਹੀਂ, ਜੇ ਮੈਂ ਫੁੱਲ HD 50 ਫਰੇਮ ਪਰ ਸੈਕਿੰਡ ਆਲ ਆਈ 'ਤੇ ਵੀ ਵਧੀਆ ਫੋਰਮੈਟ 'ਤੇ ਵੀ ਸ਼ੂਟ ਕਰਦਾ ਨਾ, ਜਿਹੜਾ ਮੈਂ ਕਾਰਡ ਯੂਜ਼ ਕਰਦਾ ਉਹ ਤੁਹਾਨੂੰ ਮੈਂ ਦੱਸਦਾ ਹੁਣ। ਆਹ ਵਾਲਾ ਕਾਰਡ ਆ ਜਿਹੜਾ ਮੈਂ ਰੈਗੂਲਰ ਯੂਜ਼ ਕਰਦਾ ਆਪਣੀ ਫੋਟੋਗ੍ਰਾਫੀ 'ਚ, ਅਤੇ ਜਦੋਂ ਮੈਂ ਫੁੱਲ HD ਸ਼ੂਟ ਕਰਨਾ, 4K ਨਹੀਂ, 4K ਦਾ ਵੀ ਤੁਹਾਨੂੰ ਮੈਂ ਦੱਸੂੰਗਾ। ਆਹ ਕਾਰਡ ਆ ਜਿਹੜਾ ਮੈਂ ਫੁੱਲ HD 50 ਫਰੇਮ ਪਰ ਸੈਕਿੰਡ ਆਲ ਆਈਜ਼, ਜਿਹੜਾ ਮੇਰਾ ਸਭ ਤੋਂ ਵਧੀਆ ਫੋਰਮੈਟ ਆ ਮੇਰੇ ਕੈਮਰੇ ਵਿੱਚ, ਉੱਤੇ ਮੈਂ ਸ਼ੂਟ ਕਰ ਸਕਦਾ। ਇਹਦੀ ਤੁਸੀਂ ਸਪੀਡ ਵੇਖੋਗੇ ਨਾ, ਇਹਦਾ ਲਿਖੀ 250 MB, ਪਹਿਲੇ ਦੀ 98, ਦੂਜੇ ਦੀ 170, ਦੀ ਰੀਡ ਸਪੀਡ ਆ 250, ਅਤੇ ਇਹਦੀ ਜਿਹੜੀ ਰਾਈਟ ਸਪੀਡ ਆ ਉਹ ਆ 120। ਇਹ ਕਾਰਡ ਆ ਨਾ, ਇਹ ਜਿਹੜਾ ਕਾਰਡ ਆ ਇਹ ਫੋਟੋਗ੍ਰਾਫੀ ਲਈ ਤਾਂ ਬਹੁਤ ਵਧੀਆ ਕਾਰਡ, ਤੁਹਾਡਾ ਮੈਕਸੀਮਮ ਬਸਟਾ ਕੈਮਰੇ ਦਾ ਉਹ ਲਾ ਦਿਓ, ਸਾਰੀਆਂ ਫੋਟੋਆਂ ਖਿੱਚ ਕੇ ਨਾਲ ਦੀ ਨਾਲ ਹੀ ਸੇਵ ਕਰ ਦੂ, ਇਹਦਾ ਰੀਸਾਈਕਲਿੰਗ ਟਾਈਮ ਬਹੁਤ ਘੱਟ ਆ, ਅਤੇ ਮੈਨੂੰ ਕਾਰਡ ਬਹੁਤ ਪਸੰਦ ਆ। ਅਤੇ ਇਹਦੀ ਜਿਹੜੀ ਕੁਆਲਿਟੀ ਆ ਉਹ ਸੈਨਡਿਸਕ ਨਾਲੋਂ ਕਿਤੇ ਜ਼ਿਆਦਾ ਵਧੀਆ। ਇਹ ਕੰਪਨੀ ਆ ਲੈਗਜ਼ਰ ਪ੍ਰੋਫੈਸ਼ਨਲ, ਕਾਰਡ ਮੈਨੂੰ ਪਰਸਨਲੀ ਬਹੁਤ ਪਸੰਦ ਆ, ਇਹਨਾਂ ਦੀ ਸਪੀਡ ਵੀ ਬਹੁਤ ਵਧੀਆ। ਜੇ ਮੈਂ ਫੁੱਲ HD ਸ਼ੂਟ ਕਰਨਾ ਵਾਂ ਕੋਈ ਵੈਡਿੰਗ, ਮੈਂ ਇਹੋ ਹੀ ਕਾਰਡ ਯੂਜ਼ ਕਰਦਾ, ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਾ, ਸੈਂਡਿਸ ਨਾਲੋਂ ਵਧੀਆ। ਉਹਦੇ ਨਾਲੋਂ ਸਪੀਡ ਵੀ ਵੱਧ ਆ ਇਹਦੀ, ਕਿ ਉੱਤੇ 2060 ਲਿਖਿਆ ਸੈਂਟਰ 'ਚ, ਇੱਥੇ ਰਿਹਾ ਆ ਰਿਹਾ ਨਾਲ ਉੱਪਰ ਆ ਸਪੀਡ। ਪਰ ਤੁਸੀਂ ਸਪੀਡ ਦਾ ਜ਼ਿਆਦਾ ਧਿਆਨ ਰੱਖੋ, ਇਹ ਤੋਂ ਤੁਸੀਂ ਕਨਫਿਊਜ਼ ਹੋ ਜਾਓਗੇ। ਆ ਸਪੀਡ ਦੇਖੋ ਇਹਦੀ 250 ਆ, ਪਰ ਪ੍ਰੋਬਲਮ ਇਹਦੇ ਵਿੱਚ ਕੀ ਆ, 4K 25 ਪਰ ਸੈਕਿੰਡ 50 ਫਰੇਮ ਪਰ ਸੈਕਿੰਡ ਲੋਐਸਟ ਫੋਰਮੈਟ 'ਤੇ ਸ਼ੂਟ ਕਰ ਦੂਗਾ ਤੁਹਾਡੇ ਕੈਮਰੇ 'ਚ, ਪਰ ਜਿਹੜਾ ਤੁਹਾਡੇ ਕੈਮਰੇ 'ਚ ਫੁੱਲ ਫੋਰਮੈਟ ਹੁੰਦਾ ਨਾ, ਜਿੱਦਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਆਲ ਆਈ ਬੈਸਟ ਫੋਰਮੈਟ ਆ ਕੈਨਨ ਦੇ ਵਿੱਚ, ਆਲ ਆਈ 'ਚ ਨਹੀਂ ਇਹਨੇ ਸ਼ੂਟ ਕਰਨਾ। ਵਲੋਗਰ ਵਾਸਤੇ, ਜੇ ਕੋਈ ਵਲੋਗਿੰਗ ਕਰਦਾ, ਵੀਡੀਓ ਵਲੋਗਿੰਗ, ਉਹਦੇ ਲਈ ਬਹੁਤ ਵਧੀਆ ਇਹ ਕਾਰਡ, ਲੈ ਕੇ ਆਪਣਾ ਵਧੀਆ ਕੰਮ ਚਲਾ ਸਕਦਾ, ਕਿਉਂਕਿ ਉਹਨਾਂ ਨੂੰ ਹਾਈਐਸਟ ਫੋਰਮੈਟ ਦੀ ਕੋਈ ਲੋੜ ਨਹੀਂ, ਆਲ ਆਈ ਦੀ ਕੋਈ ਲੋੜ ਨਹੀਂ ਹੁੰਦੀ। ਪਰ ਜਿਹੜੇ ਵੈਡਿੰਗ ਫੋਟੋਗ੍ਰਾਫਰ ਆ ਸਾਡੇ ਵਰਗੇ, ਜਿਹੜੇ ਪ੍ਰੋਫੈਸ਼ਨਲ ਕਰਦੇ ਫੋਟੋਗ੍ਰਾਫੀ,
ਸਾਡੇ ਵਾਸਤੇ ਜੇ ਸਾਨੂੰ ਸਾਡੇ ਕੋਲੋਂ ਕੋਈ 4K ਮੰਗਦਾ ਸਾਨੂੰ ਆਲ ਆਈ ਬੈਸਟ ਫਾਰਮੈਟ ਹੀ ਦੇਣਾ ਪੈਂਦਾ ਵਾ ਕਿ ਹੋ ਸਕਦਾ ਕਿ ਕਸਟਮਰ ਕੱਲ੍ਹ ਨੂੰ ਵੱਡੀ ਸਕਰੀਨ 'ਤੇ ਚਲਾ ਕੇ ਦੇਖੇ। ਵੱਡੀ ਸਕਰੀਨ 'ਤੇ ਜਿਹੜਾ ਫਾਰਮੈਟ ਜ਼ਿਆਦਾ ਵੱਡਾ ਹੋਊਗਾ, ਰੈਜੂਲੇਸ਼ਨ ਜਿਹਦੀ ਜ਼ਿਆਦਾ ਹੋਊਗੀ, 4K ਦੀ ਰੈਜੂਲੇਸ਼ਨ ਜ਼ਿਆਦਾ ਹੁੰਦੀ ਆ ਫੁੱਲ HD ਨਾਲੋਂ, ਉਹਨੂੰ ਆਪਾਂ ਵੱਡੀ ਸਕਰੀਨ 'ਤੇ ਚਲਾ ਸਕਦੇ ਹਾਂ। ਅਤੇ ਉਹਦੇ ਨਾਲ ਕੀ ਆ ਕਿ ਉਹਦੇ ਨਾਲ ਸਕਰੀਨ ਨਹੀਂ ਪਾਟੂਗੀ, ਉਹਦੇ ਪਿਕਸਲ ਨਹੀਂ ਪਾਟਣਗੇ ਸਕਰੀਨ ਦੇ। ਅਤੇ ਪਰ ਜੇ ਤੁਸੀਂ ਵਲੋਗਰ ਹੈ ਤੁਹਾਡੇ ਲਈ ਇਹ ਬਹੁਤ ਵਧੀਆ ਕਾਰਡ ਆ, ਤੁਹਾਨੂੰ ਹੋਰ ਐਕਸਪੈਂਸਿਵ ਲੈਣ ਦੀ ਲੋੜ ਨਹੀਂ। ਇਹ ਵੀ ਕਾਰਡ ਕੋਈ ਜ਼ਿਆਦਾ ਚੀਪ ਨਹੀਂ ਆ, ਇੰਡੀਆ ਵਿੱਚ ਇਹਦਾ ਪ੍ਰਾਈਜ਼ ਆਈ ਥਿੰਕ ਕਿ 4,000 ਰੁਪੀਜ਼ ਆ, 4,000 ਦੇ ਲਾਗੇ ਬੰਨੇ ਆ। ਜਿਹੜਾ ਮੈਂ ਤੁਹਾਨੂੰ ਕਾਰਡ ਪਹਿਲਾਂ ਦਿਖਾਇਆ ਸੀ ਪੈਨਾਸੋਨਿਕ ਵਾਲਾ, ਇਹ ਮਹਿੰਗਾ ਕਾਰਡ ਆ ਪੈਨਾਸੋਨਿਕ ਵਾਲਾ। ਆਹ ਜਿਹੜਾ ਪੈਨਾਸੋਨਿਕ ਵਾਲਾ ਕਾਰਡ ਆ ਇਹ ਵੀ ਮਹਿੰਗਾ ਵਾ, ਪਰ ਇਹ ਮੈਂ ਰਿਕਮੈਂਡ ਨਹੀਂ ਕਰਦਾ ਤੁਸੀਂ ਲਓ, ਇਹਦੀ ਸਪੀਡ ਬਹੁਤ ਘੱਟ, 128 GB ਤੁਹਾਨੂੰ ਪ੍ਰੈਫਰ ਕਰੂੰਗਾ। ਜਿੱਦਾਂ ਆਹ ਤੁਹਾਨੂੰ ਮੈਂ ਕਾਰਡ ਦਿਖਾਇਆ ਸੀ, ਆਹ 128 GB ਦਾ ਕਾਰਡ ਆ, ਆਹ ਵੀ ਲੈ ਸਕਦੇ ਹਾਂ। ਇਹ ਥੋੜ੍ਹਾ ਜਿਹਾ ਤੁਹਾਨੂੰ ਸਸਤਾ ਮਿਲ ਜੂਗਾ, ਇਹ 3,000 ਦੇ ਲਾਗੇ ਬੰਨੇ ਮਿਲ ਜੂਗਾ। ਪਰ ਬੈਸਟ ਇਹੀ ਆ ਤੁਸੀਂ ਆਹ ਕਾਰਡ ਲਓ, ਇਹਦੀ ਕੁਆਲਿਟੀ ਵਧੀਆ, ਕਿਉਂਕਿ ਆਹ ਟੁੱਟਣ ਦਾ ਵੀ ਖਤਰਾ ਰਹਿੰਦਾ ਆਹ ਕਾਰਡ ਦਾ, ਇਹਦੀ ਕੁਆਲਿਟੀ ਬਹੁਤ ਮਾੜੀ ਹੈ। ਮੈਂ 2 ਤੋੜ ਲਏ ਆ, ਪਰ ਆਹ ਮੈਂ ਜਦੋਂ ਦਾ ਵਰਤਦਾ ਕੋਈ ਕਾਰਡ ਨਹੀਂ ਮੇਰੇ ਕੋਲ ਟੁੱਟਾ ਹੈ, ਅਤੇ ਹਮੇਸ਼ਾ ਇਹ ਵਧੀਆ ਪਰਫੋਰਮ ਕਰਦਾ। ਅਤੇ ਵਧੀਆ ਕਾਰਡ ਲੈਣਾ ਚਾਹੁੰਦੇ ਹਾਂ ਲੌਂਗ ਲਾਸਟਿੰਗ, ਇਹ ਲੈ ਲਓ, ਇਹ 4,000 ਦਾ ਤੁਹਾਨੂੰ ਮਿਲ ਜਾਣਾ ਇੰਡੀਆ ਦਾ ਪ੍ਰਾਈਜ਼। ਜੇ ਤੁਸੀਂ ਆਸਟ੍ਰੇਲੀਆ, ਜਿੱਦਾਂ ਮੈਂ ਆਸਟ੍ਰੇਲੀਆ ਲੈਣਾ, ਇਹ $70 ਦਾ ਵਾ, $65 to $70 ਦਾ ਤੁਹਾਨੂੰ ਮਿਲ ਜਾਣਾ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਕਾਰਡ ਮੈਂ ਜਦੋਂ ਮੈਂ 4K ਸ਼ੂਟ ਕਰਨਾ ਵਾ, ਲਾ ਲਓ ਕਿ ਮੈਂ 120 FPS ਸ਼ੂਟ ਕਰਨਾ ਵਾ, 100 FPS ਸ਼ੂਟ ਕਰਨਾ 4K ਦੇ ਵਿੱਚ, ਹਾਈਐਸਟ ਫੋਰਮੈਟ ਦੇ ਵਿੱਚ, ਫਿਰ ਮੈਂ ਜਿਹੜਾ ਕਾਰਡ ਯੂਜ਼ ਕਰਦਾ ਉਹ ਤੁਹਾਨੂੰ ਦਿਖਾਉਣਾ ਮੈਂ ਹੁਣ। ਆ ਰਿਹਾ ਮੇਰਾ ਜਿਹੜਾ ਕਾਰਡ ਆ, ਜਦੋਂ ਮੈਨੂੰ ਲੋੜ ਪੈਂਦੀ 4K 50 FPS ਤੋਂ ਉੱਤੇ ਸ਼ੂਟ ਕਰਨ ਦੀ ਬੈਸਟ ਫੋਰਮੈਟ 'ਚ, ਇਹ ਆ CF ਕਾਰਡ ਟਾਈਪ B। ਇਹ ਜਿਹੜੇ ਕਾਰਡ ਆ ਇਹ SD ਕਾਰਡ ਨਹੀਂ ਆ, ਇਹ CF ਕਾਰਡ ਆ। ਇਹ ਹਰ ਇੱਕ ਕੈਮਰੇ 'ਚ ਨਹੀਂ ਪੈਂਦੇ, ਜਿਹੜੇ ਪ੍ਰੋਫੈਸ਼ਨਲ ਕੈਮਰੇ, ਹਾਈ ਐਂਡ ਕੈਮਰੇ, ਉਹਨਾਂ 'ਚ ਯੂਜ਼ ਹੁੰਦੇ ਆ ਸਿਰਫ, ਕਿਉਂਕਿ ਜਿਹੜੇ ਬਜਟ ਕੈਮਰੇ ਉਹਨਾਂ ਦੇ ਵਿੱਚ ਤਾਂ 50 FPS ਤੋਂ ਉੱਪਰ ਤੁਹਾਨੂੰ 4K ਸ਼ੂਟ ਹੁੰਦਾ ਹੀ ਨਹੀਂ। ਪਰ ਜਿਹੜਾ ਮੇਰਾ R5 ਆ ਕੈਮਰਾ, ਇਹਦੇ ਵਿੱਚ 120 FPS ਤੱਕ ਸ਼ੂਟ ਕਰ ਸਕਦੇ ਹਾਂ ਆਪਾਂ 4K, ਈਵਨ ਕਿ 8K ਵੀ ਸ਼ੂਟ ਹੁੰਦੀ ਹੈ ਓਵਰ ਸੈਂਪਲਿੰਗ 'ਚ। ਜੇ ਤੁਸੀਂ ਸਪੀਡ ਵੇਖੋਗੇ ਨਾ, ਆਹ ਰਾਈਟ ਹੈਂਡ ਸਾਈਡ 'ਤੇ ਲਿਖੀ ਆ ਇੱਧਰ, ਆਹ ਇੱਥੇ ਲਿਖੀ 1700 MB/s। ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਆਪਣੇ ਕਾਰਡ ਦਿਖਾਏ ਸੀ ਉਹਨਾਂ 'ਚ ਸਭ ਤੋਂ ਜ਼ਿਆਦਾ ਸਪੀਡ ਸੀ ਲੈਗਜ਼ਰ ਦੇ ਕਾਰਡ ਦੀ, ਜਿਹਦੀ ਸਿਰਫ 250 MB/s ਹੀ, ਇਹ 1700 MB/s ਤੱਕ ਸ਼ੂਟ ਕਰਦਾ। ਇਹ ਯਾਦ ਰੱਖਣਾ ਜਦੋਂ ਆਪਾਂ ਸ਼ੂਟ ਕਰਨੀ ਆ ਨਾ 4K 50 FPS ਤੋਂ ਉੱਤੇ, ਅਤੇ ਇੱਕ ਜਿਹੜਾ 128 GB ਦਾ ਕਾਰਡ ਦੇਖ ਰਿਹਾ ਤੁਹਾਨੂੰ, ਇਹਦੇ ਵਿੱਚ ਸਿਰਫ ਸ਼ੂਟ ਹੋਣੀ 10-15 ਮਿੰਟ ਦੀ ਮੂਵੀ। ਅਤੇ ਇਹਦੇ ਵਾਸਤੇ ਇਹੀ ਆ ਕਿ ਜਦੋਂ ਤੁਸੀਂ ਕਾਰਡ ਲਓ, ਸ਼ੂਟ ਕਰਨੀ ਆ 4K 50 FPS ਤੋਂ ਉੱਤੇ, ਪਹਿਲੀ ਗੱਲ ਤਾਂ ਇਹ ਤੁਹਾਨੂੰ ਬਹੁਤ ਰੇਅਰਲੀ ਲੋੜ ਪੈਂਦੀ ਹੈ ਸ਼ੂਟ ਕਰਨ ਦੀ ਇਹਦੇ ਉੱਪਰ, ਉਹ ਆ ਕਿ ਤੁਸੀਂ ਕੋਈ ਹਾਈ ਐਂਡ ਪ੍ਰੋਜੈਕਟ ਕਰ ਰਹੇ ਜੇ, ਵੈਡਿੰਗ 'ਚ ਤੁਹਾਨੂੰ ਲੋੜ ਨਹੀਂ ਪੈਂਦੀ 50 FPS ਤੋਂ ਉੱਤੇ ਜਾਣ ਦੀ। ਵਲੋਗਿੰਗ 'ਚ ਤਾਂ ਤੁਹਾਨੂੰ 25 FPS ਇਨਫ ਹੁੰਦਾ ਤੁਹਾਡੇ ਲਈ, ਉਹੀ ਤੁਸੀਂ 250 MB ਵਾਲਾ ਵੀ ਕਾਰਡ ਲਓ ਕਿ ਤੁਹਾਡਾ ਚੱਲ ਜੂਗਾ। ਪਰ ਜੇ ਤੁਸੀਂ ਪ੍ਰੋਫੈਸ਼ਨਲ ਜੇ, ਅਤੇ ਤੁਸੀਂ ਵੈਡਿੰਗ ਵੀ ਸ਼ੂਟ ਕਰਦੇ ਹਾਂ, ਅਤੇ ਤੁਸੀਂ ਕਹਿੰਦੇ ਹਾਂ ਕਿ ਜੇ ਕੱਲ੍ਹ ਨੂੰ ਸਾਨੂੰ ਮੌਕਾ ਮਿਲਦਾ, ਜੇ ਕਸਟਮਰ ਡਿਮਾਂਡ ਕਰਦਾ ਕਿ ਸਾਨੂੰ 50 FPS ਤੋਂ ਉੱਤੇ ਦੀ ਵੀਡੀਓ ਚਾਹੀਦੀ ਆ, ਫਿਰ ਤੁਹਾਡੇ ਕੋਲ ਆਹ ਕਾਰਡ ਹੋਣਾ ਜ਼ਰੂਰੀ ਆ ਤੁਹਾਡੇ ਬੈਗ ਦੇ ਵਿੱਚ ਜਦੋਂ ਤੁਹਾਨੂੰ ਯੂਜ਼ ਕਰਨ ਦੀ ਲੋੜ ਪਵੇ। ਅਤੇ ਇਹਦੇ 'ਚ ਤੁਸੀਂ ਇਹ ਨਹੀਂ ਕਿ ਤੁਹਾਡੇ ਉੱਥੇ ਲੋੜ ਪੈਣੀ ਹੈ, ਇਹ ਫੋਟੋਆਂ ਲਈ ਵੀ ਕਮਾਲ ਦਾ ਇੱਕ ਕਾਰਡ ਆ, ਫੋਟੋਆਂ ਇਹ ਮਲਾਈ ਵਾਂਗੂ ਸੇਵ ਕਰਦਾ ਆਪਣੇ ਵਿੱਚ। ਅਤੇ ਜੇ ਤੁਸੀਂ ਹਾਈ ਐਂਡ 'ਤੇ ਜਾਣਾ ਫਿਰ CF ਵੱਲ ਚੱਲ ਜਾਓ, ਜੇ ਤੁਸੀਂ ਲੈਣਾ ਵਾ SD ਕਾਰਡ, ਅਤੇ ਜਿਹੜਾ ਮੈਂ ਪਹਿਲਾਂ ਤੁਹਾਨੂੰ ਰੈਕਮੈਂਡ ਕੀਤਾ ਨਾ V60 250 MB/s, ਉਹਨੇ ਤੁਹਾਡਾ ਵਧੀਆ ਵਲੋਗਿੰਗ 'ਚ, ਈਵਨ ਕਿ ਜੇ ਤੁਸੀਂ ਵੈਡਿੰਗ ਵੀ ਸ਼ੂਟ ਕਰਦੇ ਹਾਂ ਫੁੱਲ HD, ਉਹਦੇ 'ਚ ਵੀ ਵਧੀਆ ਸਾਰ ਦੇਣਾ। 4K ਵੀ ਸ਼ੂਟ ਕਰ ਦੂਗਾ 50 FPS IBP ਹਾਈਐਸਟ, ਆਲ ਆਈ 'ਚ ਨਹੀਂ ਕਰਨਾ। ਅਤੇ ਮੈਂ ਰੈਕਮੈਂਡ ਕਰੂੰਗਾ ਤੁਸੀਂ ਆਹ ਕਾਰਡ ਲਓ, ਇਹ ਚਲੋ ਇੰਨਾ ਸਸਤਾ ਨਹੀਂ ਹੈ ਇੰਡੀਆ ਦੇ ਵਿੱਚ ਵੀ, ਇਹ 4,000 ਦਾ ਕਾਰਡ ਹੈ, ਪਰ ਇਹ ਇਨਵੈਸਟਮੈਂਟ ਵਰਥ ਆ ਲੌਂਗ ਲਾਸਟਿੰਗ। ਭਈ ਅੱਜ ਦੀ ਵੀਡੀਓ ਜੇ ਪਸੰਦ ਆਈ ਆ ਤਾਂ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਇੰਸਟਾਗ੍ਰਾਮ ਦਾ ਮੈਂ ਲਿੰਕ ਇੱਥੇ ਕ ਪਾ ਦੂੰਗਾ, ਲਿੰਕ ਨਹੀਂ ਮੈਂ ਆਪਣਾ ਲਿਖ ਕੇ ਪਾ ਦੂੰਗਾ, ਅਤੇ ਲਿੰਕ ਆਪਣਾ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਅਤੇ ਜ਼ਰੂਰ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ ਮੇਰਾ ਚੈਨਲ। ਥੈਂਕ ਯੂ ਵੈਰੀ ਮੱਚ, ਸੀ ਯੂ ਇਨ ਨੈਕਸਟ ਵੀਡੀਓ।